वो कह रहे हाथ पैर कर कम सब चीत लंजन नाल। हाथ पैर नजर की मतलब शरीर का की मतलब इधर हाथ दो कर कड़े कड़े ने जेड़े करन दी समर्था रखते ने। जो कुछ मन करता है वह दुखकृति है, जो कुछ चित करता वह सुकृति है। जे तो अंतरात्मा की आवाज अनुसार असी करते हैं वह सुकृति है। जे अपनी मर्जी ना करते अपने पाले चलते हैं दुखकृति है। करन वाले दोए ने एक कर जेड़े मन और चित नूं कहा होया अज तो हथ ने हथ नूं कर बना लिया। तुसी बस इत्थे ही ये विद्वाना का कम है। ये पंडित ने बाढ़ जद पाड़ी है ना, पंडित पाड़ी बाढ़ कबीर कहता है। उन्होंने जी ब्रह्म विद्या सी वो सारे अर्थ भरम विद्या वाले कर ले, अविद्या वाले कर ले। शरीर के हाथों अंत जी अंतले शरीर के हथ ने, सूक्ष्म शरीर के हथ ने, वो चित्तर मन निराकार शरीर है जो चित्तर मन हथ ने। दोहां ने रल के ही कुछ करना, दोहां ने जुड़ के कुछ करना। जिन्ना चिर मन और चित जुड़ते नहीं कुछ भगती नहीं हो सकती। जिन्ना चिर मन टिकता नहीं, टिकूगा अंतले ना जाके, वो टिकया होया उन्ना चिर गुरबाणी बेचारी हो नहीं जा सकती, समझ आ नहीं सकती, सुने नहीं सकता। बाणी पढ़ू तो उन्हें पता ही नहीं मैं की पढ़ना। मन कितने फिरदा पढ़ी जाता। ये तो पंडित ने करके दिता सी सानू, उही डिक्शनरी जाके तुसी इत्थे अप्लाई कर ली पंडित वाली। तुसी किवें कहने हो विपन की रीत? ये विपन की रीत वाले अर्थ ने साडे कोल अज विपर दे चेले ने सारे विद्वान जिहड़े रौला पाउंदे विपर दे खिलाफ, वो दसण आके भी तुसी विपर किवें नहीं साबित करो। सारे विपर दे अर्थ कीते हुए ने, वो जिहड़ा टीका लई फिरदे ने साफ सुना 95% अर्थ वो नकल की है विपर वाले। तारा सिंह नरोत्तम ने टीका किया ना पढ़ना ने बैठ के, वो अर्थ ने सारे इन्होंने को लाए हुए तो वह तो फिर विपर के किए हुए। रिद सिद्ध तो विपर की पढ़ाई हुई है, तू सरगुण निर्गुण तो विपर के पढ़ाए हुए ने, जुग तो चारे विपर के पढ़ाए हुए ने, चारे पदार्थ तो विपर वाले थोड़े को ले। थोड़े को कोई चीज़ विपर वाली है जी मैं दसो, थोड़े टीके कि पुन पाप विपर वाला तुम ले फिर हो, तेन चेले प्रमाण विपर वाले ले फिर हो, कि गल है जी विपर वाली इन्होंने को नहीं हैगी। हाँ इन्हों को विपर के खिलाफ नफरत है, ये हैगी सब तो वीडी इन्हों को नफरत है विपर के खिलाफ, और कुछ नहीं है विपर के चेले। विपर खिलाफ नफरत है, नफरत नहीं पालनी किसी के खिलाफ भी। असी विपर नूं तां असी पढ़ाउणा है, पंडित नूं तां गुरु साहब ने पढ़ाया है। सतीदास मतीदास कौन ने? विपरा चो आया होने ना, पट कौन ने? विपरा चो आए हुए, विपरा चो तो इन्हों हजार दर्जे चंगे आए हुए ने। नफरत पाली हुई है इन्होंने विपर के खिलाफ, और कुछ नहीं। गुरका कहया अंक समावै, जे गुरका कहया हिरदे विच समा जावे, जे गुरबाणी दे बोल हिरदे विच समा जाण, टच कर जाण, हिरदे विच टिक जाण। निर्मल सूचे सचो भावै, निर्मल हो जावे मन, सुचा हो जावे सचो भावै, बस फिर इन्हू सच चंगा लगन लगू। बरना इन सच्चे नहीं चंगा लगता, इनू मिठा लगता ही नहीं, सच कौड़ा लगता। जिन्ना चिर गुरबाणी ये असर नहीं करती, गुरबाणी के बोल ये हिरदे च नहीं टिकते, प्रेम नहीं है गुरबाणी नाले का, उन्ना चिर ये अंदर तब्दीली बिल्कुल नहीं आ सकती। सच तो इनू जहर वर्गा लगता, उन्ना चिर ना बेरी पट्टण
ਨਾ ਦੋਏ ਹੱਥ ਜੋੜ ਕੇ ਅਰਦਾਸ ਕਰਦੇ ਹਨ। ਪਰਮੇਸ਼ਰ ਨੂੰ ਛੱਡਿਆ ਹੋਇਆ, ਵਿਅਕਤੀ ਨੂੰ ਫੜਿਆ ਹੋਇਆ। ਦਾਸ ਨੇ ਕੁਛ ਨਹੀਂ ਦੇਣਾ, ਦੇਣਾ ਮਾਲਕ ਨੇ, ਮਾਲਕ ਨੇ ਦੇਣਾ। ਦੇਵੇ ਪਤ ਸਾਖ, ਪਤੀ ਨੇ ਦੇਣਾ ਸਾਕਸ਼ਾਤ ਹੋ ਕੇ, ਦਾਸ ਨੇ ਨਹੀਂ ਦੇਣਾ। ਦਾਸ ਕਹੂ, ਮੈਂ ਕਿਹਾ ਸੀ ਇਹਨਾਂ ਨੂੰ ਪਾਗਲ ਨੇ, ਦਾਸ ਦੀ ਤਾਂ ਬੇਇੱਜ਼ਤੀ ਕਰਾਉਂਦੇ ਹੋ ਤੁਸੀਂ, ਉਹਨੇ ਕੁਛ ਕਿਹਾ ਕਰਦੇ ਹੋ ਕੁਛ। ਜੇ ਟੀਚਰ ਨੇ ਜੋ ਪੜ੍ਹਾਇਆ ਪਰਚੇ 'ਤੇ ਹੋਰ ਕੁਛ ਲਿਖਿਆ ਹੋਵੇ, ਸਾਰੇ ਹੋ ਜਾਣ ਫੇਲ। ਟੀਚਰ ਦੀ ਚੰਗੀ ਇੱਜ਼ਤ ਹੋਈ ਉੱਥੇ, ਸਾਰੇ ਫੇਲ ਹੋ ਜਾਣ। ਟੀਚਰ ਨੇ ਕੁਛ ਪੜ੍ਹਾਇਆ, ਤੁਸੀਂ ਸਮਝ ਲਿਆ ਕੁਛ ਲਿਖਿਆ, ਕੁਛ ਹੋਰੇ ਲਿਖੋਗੇ ਜੋ ਸਮਝਿਆ। ਗੁਰਬਾਣੀ ਕੁਛ ਪੜ੍ਹਾਈ ਹੈ, ਸਮਝ ਲਿਆ ਕੁਛ ਲਿਖੋਗੇ, ਉਹੀ ਮੰਨਿਆ ਹੋਇਆ ਉਹੀ ਹੈ। ਉਹ ਤਾਂ ਸਿੱਖੀ ਜੋ ਸਾਰੇ ਫੇਲ ਹੋ ਤੁਸੀਂ। ਅਤੇ ਗੁਰੂ ਨਾਲ ਕੀ ਰਿਸ਼ਤਾ ਰਹਿ ਗਿਆ? ਗੁਰੂ ਕਿਉਂ ਕਹੂ ਮੇਰੇ ਸਿੱਖ ਨੇ? ਉਹ ਕਹੂ ਤਾਂ ਸਦਾਈ ਨੇ, ਮੂਰਖ ਨੇ, ਮੂਰਖ ਨੇ। ਇਹ ਤਾਂ ਮਾਇਆਧਾਰੀ ਨੇ, ਪੜ੍ਹਨ ਦੇ ਹੈ ਵੀ ਨਹੀਂ ਗੁਰੂ ਦੇ, ਪੜ੍ਹਨ ਦੇ ਚੇਲੇ ਨੇ ਸਾਰੇ, ਸਾਰੇ ਚੇਲੇ ਪੜ੍ਹਨ ਦੇ ਨੇ। ਲੱਛਣ ਉਹੀ ਨੇ, ਉਹੀ ਮੰਦਰ ਨੇ, ਉਹੀ ਪੂਜਾ, ਉਹੀ ਸਭ ਕੁਛ ਹੈ, ਉਹੀ ਸੱਦਿਆ, ਉਹੀ ਪ੍ਰਭਾਤ, ਸਭ ਗੱਲ ਉਹੀ ਹੈ। ਸਮਾਂ ਦੱਸਿਆ ਹੋਇਆ ਕਿਹੜੇ ਵੇਲੇ ਭਗਤੀ ਕਰਨੀ ਚਾਹੀਦੀ ਹੈ, ਖੰਡਨ ਕੀਤਾ ਹੋਇਆ, ਕੋਈ ਵੇਲਾ ਨਹੀਂ ਹੈ, ਇਹਨਾਂ ਨੇ ਬਣਾਇਆ ਹੋਇਆ ਵੇਲਾ। ਗੁਰਬਾਣੀ ਤਾਂ ਸਭ ਕੱਟਿਆ ਹੋਇਆ ਉਹਦਾ, ਪੰਡਤ ਦਾ ਪਿਛਲਾ, ਇਹਨਾਂ ਨੇ ਫਿਰ ਬਣਾ ਲਿਆ ਰਹਿਤ ਮਰਿਆਦਾ ਦੇ ਵਿੱਚ, ਜਿਹੜੀ ਕਸਰ ਦੀ ਮਰਿਆਦਾ ਬਣਾ ਕੇ ਕੱਢਤੀ। ਗੁਰਸਾਗਰ ਰਤਨੀ ਨਹੀਂ ਤੋਟ, ਗਿਆਨ ਤਾਂ ਸਾਗਰ ਹੈ। ਗੁਰਬਾਣੀ ਦਾ ਜਿਹੜਾ ਹੈ ਨਾ ਵਿਚਾਰਧਾਰਾ, ਗੁਰਬਾਣੀ ਦੀ ਵਿਚਾਰਧਾਰਾ ਜਿਹੜੀ ਗੁਰਮਤ ਹੈ, ਇਹ ਜੇ ਰਤਨ ਇੰਨੇ ਨੇ ਨਾ, ਕੋਈ ਘਾਟਾ ਨਹੀਂ। ਸਤਿਗੁਰ ਵਿੱਚ ਤਾਂ ਗੁਣੇ ਗੁਣ ਨੇ, ਇਹ ਵੀ ਗੁਰਬਾਣੀ ਹੈ, ਸਾਗਰ ਹੈ ਇਹਦੇ 'ਚ। ਇਹ ਤਾਂ ਰਤਨਾਂ ਦਾ ਕੋਈ ਤੋੜਾ ਨਹੀਂ, ਕੋਈ ਘਾਟਾ ਨਹੀਂ ਰਤਨਾਂ ਦਾ। ਲੱਭਣ ਵਾਲਾ ਚਾਹੀਦਾ, ਲੱਭਣ ਵਾਲਾ ਚਾਹੀਦਾ, ਸਮਝਣ ਵਾਲਾ ਚਾਹੀਦਾ, ਖੋਜਣ ਵਾਲਾ ਚਾਹੀਦਾ, ਤਾਂ ਸਾਗਰ ਹੈ। ਲਾਲ ਪਦਾਰਥ ਸਾਚ ਅਖੋਟ, ਸਾਚ ਅਖੋਟ, ਲਾਲ ਪਦਾਰਥ, ਲਾਲ ਪਦਾਰਥ। ਲਾਲ ਕੀ ਹੁੰਦਾ? ਲਾਲ ਹੁੰਦਾ ਪ੍ਰੇਮ ਪਦਾਰਥ। ਦੇਖੋ ਲਾਲ ਨੂੰ ਵੀ ਪਦਾਰਥ ਕਹਿ ਦਿੱਤਾ, ਹੁਣ ਛੇ ਹੋ ਜਾਣਗੇ ਪਦਾਰਥ, ਪ੍ਰੇਮ ਪਦਾਰਥ। ਗੁਰਮਤ ਦਾ ਗਿਆ, ਗੁਰਮਤ ਪ੍ਰੇਮ ਭਗਤੀ ਹੈ, ਪ੍ਰੇਮ ਪਦਾਰਥ, ਲਾਲ ਪਦਾਰਥ, ਗਿਆਨ ਪਦਾਰਥ, ਕੋਈ ਗੱਲ ਹੈ, ਪਹਿਲੀ ਸਟੇਜ 'ਚ ਇਹੀ ਪਦਾਰਥ ਹੈ। ਲਾਲ ਪਦਾਰਥ ਸਾਚ ਅਖੋਟ, ਅਖੋਟ ਸੱਚ ਹੈ ਇਹਦੇ ਵਿੱਚ, ਅਖੋਟ, ਖੋਟਾ ਸੱਚ ਨਹੀਂ ਹੈ। ਖੋਟਾ ਸੱਚ ਕਦ ਹੋ ਜਾਂਦਾ? ਸੱਚ ਖੋਟਾ ਕਦ ਹੋ ਜਾਂਦਾ? ਜਦ ਵਿਅਕਤੀ ਜਿਹੜਾ ਗੁਰਮੁਖ ਹੈ ਉਹਨੂੰ ਅਸੀਂ ਪਰਮੇਸ਼ਰ ਬੋਲਿਆ, ਖੋਟਾ ਹੋ ਗਿਆ। ਜਿਹੜਾ ਵਿਅਕਤੀ ਹੈ ਨਾ ਸਚਿਆਰਾ ਹੋ ਗਿਆ, ਸ਼ਬਦ ਸਮਾ ਗਿਆ, ਉਹਨੂੰ ਮੈਂ ਪਰਮੇਸ਼ਰ ਮੰਨ ਲਿਆ। ਜਿੱਦਣ ਅਸੀਂ ਬੂਦ ਨੂੰ ਸਾਗਰ ਮੰਨ ਲਿਆ ਉੱਦਣ ਸੱਚ ਖੋਟਾ ਕਰਤਾ ਸੀ। ਜਦੋਂ ਅਸੀਂ ਨਾਨਕ ਨੂੰ ਗੁਰੂ ਮੰਨ ਲਿਆ, ਪਰਮੇਸ਼ਰ ਮੰਨ ਲਿਆ, ਉੱਦਣ ਸੱਚ ਖੋਟਾ ਕਰਤਾ। ਗੁਰਬਾਣੀ ਦਾ ਸਾਰੇ ਸੱਚ ਖੋਟਾ ਕਰਤਾ ਸੀ। ਖੋਟ ਬਸ ਇੰਨੀ ਉਹ ਖੋਟ ਬਹੁਤ ਹੁੰਦੀ ਹੈ, ਖੋਟ ਥੋੜ੍ਹੀ ਜਿਹੀ ਬਹੁਤ ਹੈ, ਖੋਟਾ ਹੋ ਗਿਆ। ਦਸ ਦਿਨ ਇੱਕ ਆਦਮੀ ਬਿਆਨ ਦਿੰਦਾ ਰਹੇ ਕੋਰਟ ਵਿੱਚ, ਇੱਕ ਝੂਠ ਬੋਲ ਜਾਵੇ, ਬਸ ਸਾਰੇ ਗਿਆ, ਦਸ ਦਿਨ ਝੂਠਾ ਡਿਕਲੇਅਰ ਹੋ ਗਿਆ। ਸਾਰੀ ਜ਼ਿੰਦਗੀ 'ਚ ਇੱਕ ਦੋ ਝੂਠ ਬੋਲੇ ਹੋਏ ਆਦਮੀ ਦਾ ਝੂਠਾ ਡਿਕਲੇਅਰ ਹੋ ਜਾਂਦਾ, ਵੀ ਇਹਦਾ ਆਦਮੀ ਝੂਠਾ, ਰੋਜ਼ ਤਾਂ ਝੂਠ ਨਹੀਂ ਬੋਲਦਾ, ਇੱਕ ਝੂਠ ਨਾਲ ਬਸ ਝੂਠਾ ਡਿਕਲੇਅਰ ਹੋ ਜਾਂਦਾ, ਵੀ ਇਹਦਾ ਝੂਠਾ। ਸਾਰੀ ਜ਼ਿੰਦਗੀ 'ਚ ਇੱਕ ਅੱਧੀ ਚੋਰੀ ਕਰੇ ਤਾਂ ਚੋਰ ਡਿਕਲੇਅਰ ਹੋ ਜਾਂਦਾ, ਅਤੇ ਚੋਰ ਚੋਰੀ ਤਾਂ ਇੱਕੋ ਕੀਤੀ ਹੈ, ਕਰੋੜਾਂ ਚੋਰੀਆਂ
ਪਹਿਲਾਂ ਤੋਂ ਮਨ ਨੂੰ ਮਾਰਿਆ ਵੀ ਨਹੀਂ ਕਰਨੀ, ਇੱਕ ਕਰ ਲਈ ਵੀ ਇੱਕ ਜੇ ਜ਼ੋਰ ਹੋਣ ਗਏ ਖੋਟ ਆ ਗਈ। ਖੋਟ ਦਾ ਮਤਲਬ ਨਹੀਂ ਨਿਰੀ ਖੋਟ ਹੈ, ਪਰ ਸੱਚ ਤਾਂ ਇੱਕ ਕਿਣਕਾ ਵੀ ਰਲ ਗਿਆ ਖੋਟ ਦਾ, ਖੋਟ ਹੋ ਗਈ ਸਾਰੀ। ਸੱਚ ਅਖੋਟ ਹੈ ਗੁਰਬਾਣੀ 'ਚ, ਖੋਟ ਵਾਲਾ ਕੁਛ ਵੀ ਨਹੀਂ ਇਹਦੇ ਵਿੱਚ। ਗੁਰਬਾਣੀ ਜੇ ਪੜ੍ਹਾਂਗੇ ਤਾਂ ਇਹ ਖੋਟ ਦੂਰ ਹੋਊ ਸਾਡੇ, ਜਿਹੜੀ ਖੋਟ ਆ ਗਈ। ਖੋਟ ਕੀ ਆਈ? ਬਈ ਨਾਨਕ ਗੁਰੂ ਹੈ, ਸਾਡੇ ਗੁਰੂ ਗੁਰੂ ਨੇ, ਭਗਤ ਗੁਰੂ ਨਹੀਂ ਹੈਗੇ। ਇੱਕ ਰੇਸ ਖੜਾ ਹੋ ਗਿਆ, ਉਹ ਕਹਿੰਦੇ ਰਵਿਦਾਸ ਵੀ ਗੁਰੂ ਹੈ। ਜੇ ਨਾਨਕ ਗੁਰੂ ਹੈ, ਰਵਿਦਾਸ ਵੀ ਗੁਰੂ ਹੈ, ਗੱਲ ਠੀਕ ਹੈ। ਸੰਸਾਰੀ ਬੋਲੀ 'ਚ ਤੁਸੀਂ ਗੁਰੂ ਕਹਿ ਸਕਦੇ ਹੋ, ਪਰ ਸੰਸਾਰੀ ਬੋਲੀ ਤਿਆਗੋਗੇ ਕੱਲ੍ਹ ਫਿਰ? ਸੰਸਾਰੀ ਬੋਲੀ ਤਾਂ ਤਿਆਗ ਕਰਵਾਇਆ ਥੋਤੇ, ਸੰਸਾਰੀ ਬੋਲੀ ਤਿਆਗੋਗੇ ਫਿਰ ਹੱਥ ਬੰਨੋਗੇ ਕਰਾਂ ਨੂੰ? ਦੋਏ ਦਾਸ ਨੇ, ਰਵਿਦਾਸ ਵੀ ਦਾਸ ਹੈ, ਨਾਨਕ ਵੀ ਦਾਸ ਹੈ। ਜੇ ਤੁਸੀਂ ਦੋਹਾਂ ਨੂੰ ਦਾਸ ਰਹਿਣ ਤੋਂ ਫਿਰ ਕੀ ਤੁਹਾਨੂੰ? ਕਿਉਂ? ਰਵਿਦਾਸ ਦਾ ਕਿਸੇ ਹੋਰ ਨਾਲ ਲਿੰਕ ਹੈ। ਜਾਤੀਵਾਦ 'ਤੇ ਆ ਗਈ ਗੱਲ, ਜਾਤੀਵਾਦ 'ਤੇ ਗੱਲ ਲੈ ਆਉਂਦੀ। ਉਹ ਉੱਚੀ ਜਾਤੀ ਦੇ ਨੇ ਗੁਰੂ ਸਾਡੇ ਨਾਲ, ਅਸੀਂ ਉੱਚੀ ਜਾਤੀ ਵਾਲੇ ਜੁੜੇ ਹੋਏ ਹਾਂ, ਉਹ ਨੀਵੀਂ ਜਾਤੀ ਦੇ ਸੀ ਰਵਿਦਾਸ। ਇਸ ਕਰਕੇ ਉਸੀ ਵੀ ਉੱਧਰ ਯੂਪੀ ਦਾ, ਇਹ ਕੀ ਹੈ ਖੋਟ ਨਹੀਂ ਹੈ ਕੀ ਹੈ? ਉਹਨਾਂ ਨੇ ਜਿਹੜੀ ਬਾਣੀ ਇਕੱਠੀ ਕੀਤੀ ਸੀ ਇੱਕ ਥਾਂ, ਕਿਉਂ ਕੀਤੀ ਸੀ? ਕੀ ਸਮਝਾਇਆ ਸੀ ਇੱਕ ਥਾਂ ਬਾਣੀ ਕਰਕੇ? ਖੋਟ ਤੁਸੀਂ ਬਣ ਲਈ, ਨਾਨਕ ਨੂੰ ਵੱਡਾ ਬਣਾਉਣਾ। ਇਹਨਾਂ ਨੂੰ ਸਿਪਾਹੀ ਸਮਝਦੇ, ਨਾਨਕ ਨੂੰ ਸਮਝਦੇ ਨੇ ਕਰਨਲ। ਉਹ ਫੌਜੀ ਕਹੇ ਕਰਨਲ ਦੀ ਗੱਲ ਕਰੋ, ਸਿਪਾਹੀਆਂ ਦੀ ਕੀ ਕਰਨੀ, ਤੇਰੀ ਮਾਰੀ ਆ ਮੱਤ, ਫੌਜ 'ਚ ਰਹੇ ਹਨ। ਭਗਤ ਤੇ ਵੱਡਾ ਤਾਂ ਕੋਈ ਹੁੰਦਾ ਹੀ ਨਹੀਂ, ਭਗਤ ਬਰਾਬਰ ਹੋਰ ਨਾ। ਤੇ ਗੁਰਬਾਣੀ 'ਚ ਉਹਨਾਂ ਨੂੰ ਭਗਤ ਲਿਖਿਆ ਹੋਇਆ, ਆਪਣੇ ਆਪ ਨੂੰ ਭਗਤ ਇਹਨਾਂ ਨੇ ਲਿਖਿਆ ਨਹੀਂ। ਸਵਈਆਂ ਦੇ ਵਿੱਚ ਭੱਟਾ ਨੇ ਤਾਂ ਨਾਨਕ ਨੂੰ ਭਗਤ ਕਹਿ ਤਾ ਜ਼ਰੂਰ, ਆਪਣੇ ਆਪ ਨੂੰ ਤਾਂ ਭਗਤ ਵੀ ਨਹੀਂ ਕਿਹਾ, ਭਗਤ ਵੱਡਾ ਹੁੰਦਾ, ਉਹਨਾਂ ਨੂੰ ਭਗਤ ਲਿਖਿਆ। ਬਾਣੀ ਭਗਤਾਂ ਕੀ ਆਪਣੇ ਨਾਲ ਵੱਡੇ ਰੱਖੇ ਨੇ? ਹੋਏ ਤੇਰੇ ਦਾਸਨ ਦਾਸਾ, ਜਿਹੜੇ ਤੇਰੇ ਦਾਸ ਨੇ ਅਸੀਂ ਉਹਨਾਂ ਦੇ ਵੀ ਦਾਸ। ਇਹ ਕੀ ਕਹਿੰਦੇ ਨੇ, ਤੁਸੀਂ ਕੀ ਕਹਿੰਦੇ ਹੋ, ਕੀ ਹੈ ਖੋਟ ਹੈ? ਇਸ ਨੂੰ ਖੋਟ ਕਹਿੰਦੇ ਨੇ, ਇਹਨਾਂ ਦੀ ਖੋਟ ਨੇ ਮਾਰ ਲਿਆ ਇਹਨਾਂ ਨੂੰ, ਇਹਦਾ ਨਾਨਕ ਨੂੰ ਵੱਡਾ ਬਣਾਉਣ ਲੱਗੇ ਨੇ। ਨਾਨਕ ਦੇ ਸੱਚ ਨੂੰ ਖੋਟਾ ਕਰਕੇ ਨਾਨਕ ਨੂੰ ਬੜਾ ਨਹੀਂ ਬਣਨਾ। ਨਾਨਕ ਦੇ ਹੀਰੇ ਜਵਾਹਰਾਂ ਨੂੰ ਅਸਲੀਆਂ ਦੀ ਜਗ੍ਹਾ ਨਕਲੀ ਪਾ ਕੇ ਨਹੀਂ ਖੋਟ ਬਣਨਾ ਹਾਰ। ਇਹ ਹਾਰ ਨਕਲੀ ਬਣਾ ਲਿਆ ਤੁਸੀਂ, ਅਸਲੀ ਹੀਰੇ ਛੱਡਤੇ। ਮੱਤ ਵਿੱਚ ਰਤਨ ਜਵਾਹਰ ਮਾਣਕ ਮੱਤ ਵਾਲੇ ਛੱਡ ਕੇ ਆਪਣੇ ਵਾਲੇ ਬਣਾ ਲਏ ਮਨਮੱਤ ਵਾਲੇ। ਇਹ ਸਾਰਾ ਕੁਝ ਤਾਂ ਹੋਇਆ ਹੋਇਆ, ਆਪਣੇ ਵਾਲੇ ਛੱਡ ਕੇ ਆਹ ਬਣਾਓ, ਗੁਰਬਾਣੀ ਚੋਂ ਕੱਢ ਲਓ, ਇਹ ਚ ਬਥੇਰੇ ਨੇ। ਗੁਰਸਾਗਰ ਰਤਨੀ ਨਹੀਂ ਤੋਟ, ਰਤਨੀ ਨਹੀਂ ਤੋਟ, ਜਿਹੜਾ ਗੁਰਮਤ ਦਾ ਗਿਆਨ ਹੈ ਇਹਦੀ ਕਸੌਟੀ 'ਤੇ ਦੇਖੋ ਪਰਖ ਕੇ ਗੱਲ ਕੀ ਹੈ। ਜੇ ਨਾਨਕ ਨੂੰ ਦਾਸ ਗਿਆ ਹੋਇਆ ਤਾਂ ਦਾਸ ਹੀ ਠੀਕ ਹੈ, ਦਾਸ ਤੋਂ ਵੱਡਾ ਸੰਸਾਰ 'ਚ ਕੋਈ ਨਹੀਂ ਹੁੰਦਾ। ਕਿਉਂਕਿ ਨਿਵੇਂ ਸੋ ਗੌਰਾ ਹੋਏ ਹੈ, ਦਾਸ ਤੋਂ ਛੋਟਾ ਨੀਵਾਂ ਕੋਈ ਨਹੀਂ ਹੁੰਦਾ। ਜਿਹੜਾ ਨੀਵਾਂ ਹੈ ਉਹੀ ਸਭ ਤੋਂ ਉੱਚਾ ਹੈ। ਆਪਣ ਕੋ ਜੋ ਜਾਣਾ ਨੀਚਾ, ਸੋਈ ਗਣੀਆ ਸਭ ਤੋਂ ਉੱਚਾ। ਉਹ ਜੇ ਨਾਨਕ ਨੂੰ ਉੱਚਾ ਬਣਾਉਣਾ ਤਾਂ ਉਹਨੂੰ ਨੀਚਾ ਹੀ ਰਹਿਣ ਦਿਓ, ਜੇ ਉੱਚਾ ਬਣਾਤਾ ਨੀਚਾ ਹੋ ਜਾਊਗਾ। ਆਪਣ ਕੋ ਜੋ ਜਾਣੇ ਉੱਚਾ, ਸੋਈ ਗਣੀਆ ਸਭ ਤੋਂ ਨੀਚਾ। ਆਪਣ ਕੋ ਜੋ ਭਲਾ ਕਹਾਵੇ ਤਿਸੇ ਭਲਾਈ ਨਿਕਟ ਨਾ ਆਵੇ। ਇਹ ਦਫੇ ਕਿਉਂ ਲਾਗੂ ਕਰਦੇ ਹੋ ਉਹਨਾਂ ਤੇ ਤੁਸੀਂ? ਇਹ ਐਕਟਰ ਹੁਕਮ ਹੈ ਬਣਿਆ ਹੋਇਆ ਧੁਰੋਂ ਦਰਗਾਹ ਤੋਂ, ਇਹ ਸਾਰੇ ਦਫਾ ਲਾਗੂ ਹੋ ਜਾਣਗੇ ਉਹਨਾਂ ਤੇ ਜਿਹੜੇ ਉੱਚੇ ਬਣਦੇ ਨੇ। ਗੁਰ ਕਹਿਆ ਸਾਕਾਰ ਕਮਾਵੋ, ਗੁਰ ਕਹਿਆ ਸਾਕਾਰ ਕਮਾਵੋ, ਜੋ ਕੋ ਤੁਹਾਨੂੰ ਕਿਹਾ ਹੋਇਆ ਗੁਰਬਾਣੀ ਨੇ ਉਹ ਕੰਮ ਕਰੋ। ਆਪਣੀ ਅਕਲ ਨੂੰ ਪਾਸੇ ਰੱਖ ਦਿਓ,
ਤੁਹਾਡੇ ਕੋਲ ਜਿੰਨੀ ਕੁ ਅਕਲ ਹੈ ਪਤਾ, ਗੁਰੂ ਨੂੰ ਵੀ ਪਤਾ, ਤੁਹਾਨੂੰ ਭੁਲੇਖ ਅਸਲ ਦੇ ਵਿੱਚ ਆਪਣੀ ਅਕਲ ਦਾ ਆਪ ਨੂੰ ਭੁਲੇਖਾ ਹੁੰਦਾ, ਉਹ ਉੱਪਰ ਪਹਿਲੀ ਪੰਕਤੀ ਇੱਥੋਂ ਹੀ ਸ਼ੁਰੂ ਹੋਈ ਹੈ। ਅਸੀਂ ਆਪਣੀ ਅਕਲ ਛੱਡੀ ਹੋਈ ਨਹੀਂ, ਤਾਂ ਵੀ ਛੱਡਣੀ ਚਾਹੁੰਦੇ, ਆਪਣੀ ਅਕਲ ਨਾਲ ਬਾਣੀ ਨੂੰ ਦੇਖਦੇ ਹਾਂ। ਹਾਂ ਵੀ ਜੇ ਨਾਨਕ ਨੂੰ ਦਾਸ ਕਹਿਤਾ ਫਿਰ ਤਾਂ ਵੱਡੀ ਮੇਸ ਹੋ ਗਈ, ਫਿਰ ਤਾਂ ਰਿਹਾ ਹੀ ਕੱਖ ਨਾ ਸਾਡੇ ਕੋਲ। ਫਿਰ ਤਾਂ ਅਸੀਂ ਨੀਵੇਂ ਹੋ ਗਏ ਸਿੱਖ, ਹੰਕਾਰੀ ਨੇ ਨਾ, ਇੱਥੋਂ ਪਤਾ ਲੱਗਦਾ ਹੰਕਾਰੀ ਨੇ, ਅੰਦਰ ਹੰਕਾਰ ਹੈ, ਹੰਕਾਰੀ ਨੀਵਾਂ ਨਹੀਂ ਹੋਣਾ ਚਾਹੁੰਦਾ, ਹੰਕਾਰ ਹੈ ਸੋ ਮਾਰਿਆ। ਗੁਰ ਕੀ ਕਰਨੀ ਕਾਹੇ ਧਾਓ, ਗੁਰ ਕਹਿਆ ਸਾਕਾਰ ਕਮਾਵੋ, ਉਹ ਕਹਿੰਦੇ ਜੋ ਅਸੀਂ ਕਿਹਾ ਉਹੀ ਕਰਿਓ, ਜੋ ਆ ਲਹਿਗੇ ਦੇ ਅਨੁਸਾਰ ਕਰਿਓ, ਜਿਹੜੀ ਸਾਡਾ ਕਰਨੀ ਆ ਨਾ, ਕਦੋਂ ਅਸੀਂ ਫੌਜਾਂ ਬਣਾਈਆਂ, ਕਦੋਂ ਅਸੀਂ ਘੋੜੇ, ਕਦੋਂ ਤਲਵਾਰ ਪਾਈ, ਕਦੋਂ ਕੀ ਕੀਤਾ, ਇਹਦੇ ਮਗਰ ਨਾ ਪਿਓ, ਗੁਰੂ ਦੇ ਇਤਿਹਾਸ ਮਗਰ ਨਾ ਭੱਜਿਓ। ਅਸੀਂ ਇਤਿਹਾਸ ਮਗਰ ਪਛਲੇ, ਗੁਰ ਕਰ ਛੱਡ, ਅਸੀਂ ਕਰਤਾ ਉਲਟ, ਗੁਰਕਾ ਕਹਿਆ ਛੱਡਤਾ, ਗੁਰਕਾ ਕਹਿਆ ਛੱਡ ਕੇ ਗੁਰ ਕੀ ਕਰਨੀ ਫੜ ਲਈ। ਗੁਰ ਇਤਿਹਾਸ, ਗੁਰ ਇਤਿਹਾਸ, ਇਤਿਹਾਸ ਹੁੰਦਾ ਕੀ ਹੈ, ਤਾਂ ਸੰਸਾਰੀ ਖੇਡ ਹੈ ਇਤਿਹਾਸ ਤਾਂ। ਗੁਰ ਕੀ ਕਰਨੀ ਤਾਂ ਰੋਕਿਆ, ਕਾਹੇ ਤਾਂ ਉਹ ਤਾਂ ਰੋਕਿਆ ਹੈ ਤੁਹਾਨੂੰ, ਪਰ ਬੂਰਖ ਕਿਤੇ ਰੁਕਦੇ ਹੁੰਦੇ ਨੇ। ਹੁਣ ਵਿਦਵਾਨ ਨਾਲ ਜ਼ੋਰ ਹੈ ਸਾਰਾ ਇਤਿਹਾਸ 'ਤੇ ਲੱਗਿਆ ਹੈ, ਕਾਹਦੇ ਲੱਗਿਆ ਵੀ ਇਤਿਹਾਸ 'ਤੇ, ਕੀ ਲੈਣਾ ਇਤਿਹਾਸ 'ਚ, ਨਾਨਕ ਦਾ ਇਤਿਹਾਸ ਅੰਗਦ ਨੇ ਕਿਤੇ ਲਿਖਿਆ, ਕਿੱਥੇ ਕਿੱਥੇ ਨਾਨਕ ਗਿਆ, ਕਿੱਥੇ ਕਿੱਥੇ ਰਿਹਾ, ਕੀ ਹੋਇਆ ਲਿਖਿਆ ਕਿਤੇ, ਇਹਨਾਂ ਨੇ ਉਹ ਜਿਹੜਾ ਲਿਖਾਇਆ ਨਾ, ਇਹ ਸਾਰਾ ਡੁਪਲੀਕੇਟ ਹੈ, ਬਾਅਦ 'ਚ ਵੀ ਉਹ ਸਾਖੀ ਲਿਖੀ ਜੀ, ਇਹ ਲਿਖਿਆ ਉਹ ਲਿਖਿਆ, ਸਾਰਾ ਝੂਠ ਹੈ। ਉਹ ਘੜਿਆ ਜਾਣ ਕੇ ਘੜਿਆ ਵੀ ਇਤਿਹਾਸ ਘੜ ਦਿਓ, ਇਹਨਾਂ ਨੂੰ ਗੁਰਬਾਣੀ ਛਡਾ ਦਿਓ, ਇਹ ਤਾਂ ਪਲੈਨ ਸੀ, ਬਾਅਦ ਦੇ ਵਿੱਚ ਹੋਈ ਹੋਈ ਗੱਲ ਹੈ। ਇਹਦੇ ਵਿੱਚ ਕਿਉਂ ਨਾ ਲਿਖਿਆ ਉਹਨਾਂ ਨੇ ਗੁਰਬਾਣੀ 'ਚ, ਅਸੀਂ ਉਹਦੇ ਇਤਿਹਾਸ ਜੇ ਕਿਸੇ ਨੇ ਲਿਖਿਆ ਨਾ ਲਿਖਿਆ ਸੀ, ਉਹ ਤਾਂ ਲੈਣਾ ਕੀ, ਸਾਨੂੰ ਕਿਹਾ ਗੁਰ ਕੀ ਕਰਨੀ ਕਹੇ ਤਾਂ ਉਹ, ਬਸ ਗੁਰ ਕਹਿਆ ਸਾਕਾਰ ਕਮਾ, ਗੁਰ ਕਹਿਆ ਸਾਕਾਰ ਕਮਾ, ਬਸ ਕਿਹਾ ਕਿਹਨੇ ਨਹੀਂ, ਅਸੀਂ ਉਹ ਤਾਂ ਲੈਣਾ ਕੀ ਹੈ, ਆਹ ਕਰਨਾ ਅਸੀਂ, ਜੋ ਕਿਹਾ ਉਹ ਕਰਨਾ, ਗੁਰ ਕੀ ਕਰਨੀ ਛੱਡ ਦੇਣੀ। ਉਹਨੇ ਪੰਜ ਪਿਆਰੇ ਬਣਾਏ, ਕੀ ਕੀਤਾ ਕੀ ਨਾ ਕੀਤਾ, ਇਸ ਬਹਿ 'ਚ ਕੀ ਲੋੜ ਹੈ, ਸਿਰ ਲਏ ਨਾ ਲਏ, ਕੀ ਹੋਇਆ ਕੀ ਨਾ ਹੋਇਆ, ਕੀ ਇਹਦੇ 'ਚੋਂ ਮਿਲੂ ਤੁਹਾਨੂੰ, ਇਤਿਹਾਸ 'ਚੋਂ ਕੀ ਲੱਭੋ, ਅੱਜ ਅਸੀਂ ਕਰਨਾ ਕੀ ਹੈ, ਸਵਾਲ ਇਹ ਹੈ ਬਸ। ਨਾਨਕ ਗੁਰਮਤਿ ਸਾਚ ਸਮਾਵੋ, ਬਸ ਨਾਨਕ ਕਹਿੰਦਾ ਇਸ ਕਰਕੇ ਗੁਰਮਤ ਲੈ ਕੇ ਸੱਚ 'ਚ ਸਮਾ ਜਾਓ, ਜੇ ਇਤਿਹਾਸ 'ਚ ਪੈ ਗਏ ਤਾਂ ਗੁਰਮਤ ਵਾਲੀ ਗੱਲ ਰਹਿ ਜਾਣੀ, ਹੁਣ ਗੁਰਮਤ ਵਾਲੀ ਗੱਲ ਤਾਂ ਰਹੇਗੀ ਪਿੱਛੇ, ਹੁਣ ਤਾਂ ਕਹਿੰਦੇ ਨੇ ਜੀ ਨਿਸ਼ਾਨੀਆਂ ਗੁਰੂ ਦੀਆਂ ਹਟਾ ਰਹੇ ਹੋ ਤੁਸੀਂ, ਲਓ ਵੱਡੇ ਵੱਡੇ ਮੂਰਖ, ਇੱਕ ਮੂਰਖ ਬਹੁਤ ਬੜਾ ਸੀ ਜਲੰਧਰ ਵਾਲਾ, ਉਹ ਕਹਿੰਦਾ ਜੀ ਜਿਹੜਾ ਕਿਲ੍ਹਾ ਢਾਹਿਆ ਸੀ ਨਾ, ਉਹਦੇ ਵਿੱਚ ਲਿਫਾਫਿਆਂ ਦੇ ਵਿੱਚ ਪੱਥਰ ਉਹਦੇ ਸਾਰੇ ਪਲਾਸਟਿਕ ਦੇ ਵਿੱਚ ਨਿਸ਼ਾਨੀ ਰੱਖ ਲੈਣੀ ਸੀ, ਮੈਂ ਤੇਰੇ ਵਰਗੇ ਨੂੰ ਉੱਥੇ ਨੌਕਰੀ 10,000 ਰੁਪਏ ਦੀ ਲਾ ਦੇਣਾ ਸੀ। ਇਹ ਤਾਂ ਰੋਟੀ ਭਾਲਦੇ ਨੇ ਵੀ ਜਿੰਨੇ ਮਹਿਕਮੇ ਹੋਣਗੇ ਅਸੀਂ ਉੱਥੇ ਲੱਗ ਜਾਵਾਂਗੇ, ਉੱਥੇ ਸਾਨੂੰ ਰੋਟੀ ਮਿਲੂਗੀ, ਨਿਗਾਹ ਸਾਰਿਆਂ ਦੀ ਰੋਟੀ 'ਤੇ, ਕੁਛ ਨਹੀਂ। ਆਹ ਗੱਲ ਸੱਚ ਸਮਾਉਣ ਵਾਲੀ ਤਾਂ ਕਿਸੇ ਦਾ ਟੀਚਾ ਹੀ ਨਹੀਂ ਹੈ, ਵਿਦਵਾਨਾਂ ਦਾ ਟੀਚਾ ਤਾਂ ਖੈਰ ਹੋਣਾ ਹੀ ਨਹੀਂ, ਇਹ ਵਿਦਵਾਨਾਂ ਦਾ ਟੀਚਾ ਸਿਰਫ ਰੋਟੀ ਹੁੰਦਾ, ਵਿਦਵਾਨ ਹੋਏ ਜਾਂ ਰਾਗੀ ਹੋਏ, ਇਹਨਾਂ ਦਾ ਟੀਚਾ ਸਿਰਫ ਰੋਟੀ ਹੁੰਦਾ ਅਤੇ ਜਾਂ ਕੁਛ ਨਹੀਂ ਹੁੰਦਾ। ਬਾਕੀ ਰਹਿ ਗਏ ਸੰਤ, ਸੰਤ ਸੰਤਾਂ ਦਾ ਹੁੰਦਾ ਬਲੈਕਮੇਲ ਕਰਨਾ ਟੀਚਾ, ਸੰਤ ਹਮੇਸ਼ਾ ਦੇ ਬਲੈਕਮੇਲਰ ਰਹੇ ਨੇ ਔਰ ਬਲੈਕਮੇਲਰ ਰਹਿਣਗੇ। ਸਿੱਖ ਸਿੱਖ ਹੈਗਾ ਇੱਕ ਜਿਹੜਾ ਬਲੈਕਮੇਲਰ ਨਹੀਂ ਹੋ ਸਕਦਾ, ਹੁੰਦਾ ਕੋਈ ਰਿਕਾਰਡ ਨਹੀਂ ਸਿੱਖਾਂ ਦਾ ਬਲੈਕਮੇਲਰ ਹੋਣ ਦਾ, ਸੰਤਾਂ ਦਾ ਰਿਕਾਰਡ ਬਲੈਕਮੇਲਿੰਗ ਦਾ ਸ਼ੁਰੂ ਤੋਂ ਹੀ ਰਿਕਾਰਡ ਹੈ। ਉਹ ਹਰ ਕੇ ਸੰਤ ਰਾਖੀਏ
ਬਲੈਕਮੇਲਰ ਹੁੰਦਾ ਠੱਗ, ਕਿਉਂਕਿ ਸੰਤ ਜਿਹੜਾ ਹੈ ਜਨਮ ਮਰਨ ਦੇ ਵਿੱਚ ਨਹੀਂ ਹੁੰਦਾ, ਅਸੰਤ ਜਿਹੜਾ ਜਨਮ ਮਰਨ ਦੇ ਵਿੱਚ ਹੈ। ਜਿਹਨੇ ਸੰਤ ਬਣਨਾ ਉਹ ਸੰਤ ਕਿਵੇਂ ਹੋ ਗਿਆ? ਸੰਤ ਬਣਨਾ ਅਸੀਂ, ਸ਼ਾਂਤੀ ਸਾਨੂੰ ਹੈ ਨਹੀਂ। ਜਦੋਂ ਸ਼ਾਂਤੀ ਹੋ ਜੂ ਸੰਤ ਹੋ ਜਾਵਾਂਗੇ, ਇਹ ਕੱਪੜੇ ਪਾਏ ਸੰਤ ਬਣ ਗਏ। ਕੀ ਸ਼ਾਂਤੀ ਮਿਲ ਗਈ ਕੱਪੜੇ ਪਾਏ ਤੇ? ਬਲੈਕਮੇਲਿੰਗ ਆਪਣੇ ਨਾਲ ਵੀ ਲੋਕਾਂ ਨਾਲ ਵੀ, ਕੱਪੜੇ ਬਦਲ ਕੇ ਬਾਣਾ ਬਦਲ ਕੇ ਸੰਤ ਬਣ ਗਿਆ, ਬਲੈਕਮੇਲਿੰਗ ਆਪਣੇ ਨਾਲ ਵੀ ਲੋਕਾਂ ਨਾਲ ਵੀ, ਆਪਣੇ ਆਪ ਨਾਲ ਵੀ ਧੋਖਾ, ਲੋਕਾਂ ਨਾਲ ਵੀ ਧੋਖਾ। ਬਲੈਕਮੇਲਿੰਗ, ਇੱਥੋਂ ਬਲੈਕਮੇਲਿੰਗ ਸ਼ੁਰੂ ਹੋ ਜਾਂਦੀ ਹੈ। ਖਾਲਸਾ ਵੀ ਬਾਣਾ ਪਾ ਕੇ ਨਹੀਂ ਬਣਦਾ। ਖਾਲਸਾ ਦਾ ਟੈਸਟ ਲਿਆ ਸੀ ਸਰ ਲੈ ਕੇ, ਬਾਣਾ ਬਾਅਦ 'ਚ ਪਾਤਾ, ਅਲੱਗ ਗੱਲ ਆ, ਦੂਜਿਆਂ ਨੂੰ ਵੱਖਰੇ ਕਰਤੇ ਉਹ ਅਲੱਗ ਗੱਲ ਹੈ। ਖਾਲਸਾ ਖਾਸ ਕਹਾਵੇ ਸੋਈ ਜਾ ਕੇ ਹਿਰਦੇ ਭਰਮ ਨਾ ਹੋਏ। ਜਿਹਦੇ ਹਿਰਦੇ ਵਿੱਚ ਭਰਮ ਨਹੀਂ ਉਹ ਖਾਲਸਾ, ਜੇ ਭਰਮ ਹੈ ਫਿਰ ਖਾਲਸਾ ਨਹੀਂ। ਖਾਲਸਾ ਉਹੀ ਹੈ ਜਿਹਦੇ ਹਿਰਦੇ 'ਚ ਭਰਮ ਨਹੀਂ ਹੈ। ਜੇ ਭਰਮ ਨਹੀਂ ਤਾਂ ਉਹ ਜੀਵਨ ਮੁਕਤ ਵੀ ਹੈ, ਗੁਰਮੁਖ ਵੀ ਹੈ। ਗੁਰਮੁਖ ਔਰ ਖਾਲਸਾ ਇੱਕੋ ਹੀ ਗੱਲ। ਟੁੱਟੇ ਨਹੀਂ ਕਿ ਬੋਲੇ ਸਹੀ। ਜਦੋਂ ਪ੍ਰੇਮ ਟੁੱਟ ਜਾਂਦਾ ਨਾ, ਫਿਰ ਭਾਸ਼ਾ ਬਦਲ ਜਾਂਦੀ ਹੈ, ਬੋਲੀ ਬਦਲ ਜਾਂਦੀ, ਪਹਿਲੇ ਵਾਲੀ ਬੋਲੀ ਨਹੀਂ ਰਹਿੰਦੀ। ਜਿਹਨਾਂ 'ਚ ਪ੍ਰੇਮ ਹੁੰਦਾ ਬੋਲੀ ਹੋਰ ਹੁੰਦੀ ਹੈ, ਜਾਂ ਪ੍ਰੇਮ ਟੁੱਟ ਜਾਂਦਾ ਤਾਂ ਬੋਲੀ ਬਦਲ ਜਾਂਦੀ ਹੈ। ਹੁਣ ਪ੍ਰੇਮ ਟੁੱਟਿਆ ਹੋਇਆ ਚਿੱਤਰ ਮਨ ਦਾ, ਇਸ ਕਰਕੇ ਭਾਸ਼ਾ ਸਹੀ ਨਹੀਂ ਰਹੀ। ਇਹਨਾਂ ਦਾ ਸੱਚ ਨੂੰ ਪ੍ਰੇਮ ਟੁੱਟਿਆ ਹੋਇਆ ਸੰਸਾਰ ਦਾ, ਭਾਸ਼ਾ ਸਹੀ ਨਹੀਂ ਹੈ ਕਿਸੇ ਦੀ ਵੀ। ਗੁਰਬਾਣੀ ਵਾਲੀ ਭਾਸ਼ਾ ਇਹਨਾਂ ਦੀ ਨਹੀਂ, ਇਹਨਾਂ ਵਾਲੀ ਭਾਸ਼ਾ ਗੁਰਬਾਣੀ ਦੀ ਨਹੀਂ। ਸੰਸਾਰ ਦੀ ਭਾਸ਼ਾ ਔਰ ਨਿਰਾਕਾਰ ਦੀ ਭਾਸ਼ਾ ਗੁਰਬਾਣੀ ਦੀ ਭਾਸ਼ਾ, ਤੁਰਕੀ ਬਾਣੀ ਦੀ ਭਾਸ਼ਾ, ਤੁਰਕੀ ਬਾਣੀ ਦੀ ਹੋਇਆ ਨਾ ਪਲਟੇ। ਗੁਰਬਾਣੀ ਦੀ ਭਾਸ਼ਾ ਔਰ ਸੰਸਾਰ ਦੀ ਭਾਸ਼ਾ ਆਪਸ ਵਿੱਚ ਹੀ ਮਿਲਦੀਆਂ ਹੀ ਨਹੀਂ। ਭਗਤਾਂ ਅਤੇ ਸਹਿਸਾਰੀਆਂ ਜੋੜ ਕਦੇ ਨਾ ਹੋਇਆ, ਕਿਉਂ? ਨਿਉਂ ਟੁੱਟ ਗਿਆ, ਸੱਚ ਨੂੰ ਪ੍ਰੇਮ ਟੁੱਟ ਗਿਆ, ਝੂਠ ਨਾਲ ਪੈ ਗਿਆ ਮੋਹ ਸਰੀਰ ਨਾਲ ਜੀਵ ਆਤਮਾ ਦਾ, ਅਤੇ ਬੋਲੀ ਸਹੀ ਕਿਵੇਂ ਰਹਿ ਜੇ? ਘਰ ਆਏ ਹੱਥ ਬਣ ਕੇ, ਸੀਸ ਆ ਬਣ ਗਿਆ, ਨੇਤਰ ਆਏ ਬਣ ਗਏ, ਕੰਨ ਆਏ ਕੰਨ ਬਣ ਗਏ, ਨੇਤਰ ਅੱਖਾਂ ਬਣ ਗਈਆਂ, ਰਸਨਾ ਜੀਵ ਨੂੰ ਕਹਿਤਾ, ਸਾਰਾ ਹੀ ਡੁਪਲੀਕੇਟ ਬਣਾ ਲਿਆ ਬਾਹਰ, ਸਾਰੀ ਬੋਲੀ ਵਿਗਾੜ ਲਈ, ਮੁੱਖ ਮੂੰਹ ਬਣ ਗਿਆ। ਉਹਨਾਂ ਨੇ ਉਹ ਛੱਡ ਕੇ ਇੱਧਰ ਬਣਾ ਲਿਆ, ਜਿਹੜਾ ਨੇਤਰ ਅੰਦਰ ਵਾਲੇ ਕੋਲ ਨੇ ਉਹ ਅੱਖਾਂ ਬਣਾ ਲਈਆਂ, ਜਿਹੜਾ ਕੰਨ ਅੰਦਰ ਵਾਲੇ ਕੋਲ ਨੇ ਉਹ ਬਾਹਰ ਕੰਨ ਬਣਾ ਲਏ। ਤੇਰੇ ਕੋਲ ਤਾਂ ਡੁਪਲੀਕੇਟ ਆ ਸਭ ਦਿੱਤਾ ਹੋਇਆ, ਸਭ ਦਾ ਕੰਨ ਇਹਦੇ ਕੋਲ ਹੈ ਨਹੀਂ ਸੀ ਨਾ। ਨਾਮ ਕਰਨਾ ਤੇ ਬਿਨਾਂ ਨਹੀਂ ਸੁਣਿਆ ਜਾਣਾ, ਇਹ ਕੰਨਾਂ ਤੇ ਬਿਨਾਂ ਡਾਇਰੈਕਟ ਕਰਨ ਸੁਣੇ ਹਰ ਲੋ, ਕਰਨ ਸੁਣੋ ਹਰ ਲੋ। ਨੇਤਰੀ ਸਤਿਗੁਰੂ ਵੇਖਣਾ, ਸਰਬਣੀ ਸੁਣਨਾ ਗੁਰ ਲੋ, ਤੇ ਉਹ ਤਾਂ ਸਰਵਣਾ ਨਾਲ ਸੁਣਿਆ ਜਾਊਗਾ, ਕੰਨਾਂ ਤਾਂ ਸੁਣਿਆ ਨਹੀਂ ਜਾਣਾ। ਇਹ ਤਾਂ ਪਤਾ ਹੀ ਨਹੀਂ ਸਿੱਖਾਂ ਨੂੰ, ਕਦੇ ਸੋਚਿਆ ਹੀ ਨਹੀਂ ਇਹਨਾਂ ਨੇ, ਇਹ ਤਾਂ ਇੱਧਰ ਨੂੰ ਕਦੇ ਗਏ ਹੀ ਨਹੀਂ, ਇਹ ਤਾਂ ਵਿਚਾਰੀ ਹੋ ਰਹੀ ਇਹਨਾਂ ਨੇ ਗੱਲ। ਇਹ ਸਰੀਰ ਦਾ ਤਾਂ ਉਹਦੇ ਨਾਲ ਮਤਲਬ ਹੈ ਕੋਈ ਨਹੀਂ ਰਹਿ ਜਾਣਾ, ਇਹ ਸਰੀਰ ਦਾ ਤਾਂ ਉਨਾ ਚਿਰ ਮਤਲਬ ਹੈ ਦੱਸਿਆ, ਵੀ ਇਹਨਾਂ ਕੰਨਾਂ ਨਾਲ ਨਹੀਂ ਸੁਣਨਾ ਜੋ ਸੁਣਨ ਵਾਲੀ ਗੱਲ ਹੈ, ਫਿਰ ਕਿਵੇਂ ਸੁਣੀ ਜਾਊ ਇਹ ਕੰਨਾਂ ਤੋਂ ਬਿਨਾਂ? ਕਹਿੰਦੇ ਤ੍ਰਿਕੁਟੀ ਛੱਡ ਕੇ ਦਿਮਾਗ ਜਿੰਨਾ ਚਿਰ ਬੈਠਾ ਉਨਾ ਚਿਰ ਕੰਨਾਂ ਨਾਲ ਸੰਬੰਧ ਹੈ, ਹਿਰਦੇ 'ਚ ਬਹਿ ਜਾ, ਹਿਰਦੇ 'ਚ ਸਰਬਣਾ ਨਾ ਸੁਣੀਦਾ, ਇੱਥੇ ਕੰਨਾਂ ਨਾਲ ਸੁਣੀਦਾ, ਦਿਮਾਗ 'ਚ ਕੰਨਾਂ ਨਾਲ ਸੁਣੀਦਾ। ਦਿਮਾਗ 'ਚ ਬਾਹਰਲੀ ਬਾਣੀ ਸੁਣੀਦੀ ਹੈ, ਪੌੜਕੀ ਬਾਣੀ ਸੁਣਦੀ ਹੈ,
ਜਿਹੜਾ ਬੋਲਦਿਆਂ ਮੂੰਹ ਨਾਲ ਪੌੜ ਕੀ ਬਾਣੀ, ਇਹ ਕੰਨਾਂ ਨਾਲ ਪੌੜ ਕੀ ਬਾਣੀ ਸੁਣਦੀ, ਮੂੰਹ ਕਾ ਕਿਹਾ ਬਾਓ ਆ ਜੋ ਉਹ ਸੁਣਦਾ। ਇਹ ਜਿਹੜੀ ਆਵਾਜ਼ ਬਾਹਰ ਪੈਦਾ ਹੁੰਦੀ ਹੈ ਇੱਕ ਚੀਜ਼ ਦੇ ਟਕਰਾਓ ਤੋਂ, ਆਹਤ ਬਾਣੀ ਉਹ ਸੁਣਦੀ ਹੈ, ਖੜਕਾ ਸੁਣਦਾ। ਟੁੱਟੇ ਬਾਹਾਂ ਦੋਹਾਂ ਦਿਸ ਗਈ, ਜਿਹੜੀ ਅੰਤਰਾਤਮਾ ਦੀ ਜਿਹੜੀ ਸੱਚਖੰਡ ਦੀ ਆਵਾਜ਼ ਹੈ, ਹੁਕਮ ਹੈ, ਉਹ ਤਾਂ ਹਿਰਦੇ ਸੁਣਦੀ ਹੈ, ਬਾਹਰ ਨਹੀਂ ਸੁਣਦੀ। ਉਹ ਬਾਹਰ ਨਹੀਂ ਸੁਣਦੀ, ਬਾਹਰ ਤਾਂ ਬਾਹਰਲੀਆਂ ਆਵਾਜ਼ਾਂ ਸੁਣਦੀਆਂ ਨੇ ਇਹਨਾਂ ਕੰਨਾਂ ਨਾਲ। ਇਹ ਤਾਂ ਕੰਨ ਬਾਹਰਲੀ ਆਵਾਜ਼ ਸੁਣਨ ਵਾਸਤੇ ਦਿੱਤੇ ਹੋਏ ਨੇ। ਬਾਹਰ ਗਿਆਨ ਸੁਣੂਗਾ, ਸਮਝੂਗਾ, ਫਿਰ ਇਹਨੂੰ ਪਤਾ ਲੱਗੂਗਾ, ਤਾਂ ਅੰਦਰ ਜਾ ਕੇ ਬੈਠੂਗਾ, ਟਿਕੂਗਾ। ਨੇਤਰੀ ਸਤਿਗੁਰ ਪੇਖਣਾ, ਸਤਿਗੁਰ ਦਾ ਜਿਹੜਾ ਪੇਖਣਾ ਹੈ, ਦੇਖਣਾ ਨਹੀਂ ਸਤਿਗੁਰ ਨੂੰ, ਪੇਖਣਾ, ਦੇਖਣਾ ਹੋਰ ਹੁੰਦਾ, ਪੇਖਣਾ ਹੋਰ ਹੁੰਦਾ। ਪੇਖਣਾ ਕੀ ਹੁੰਦਾ? ਸੁਪਨਾ ਪੇਖੀ ਦਾ ਹੁੰਦਾ, ਦੇਖੀ ਦਾ ਨਹੀਂ ਹੁੰਦਾ। ਸੁਪਨਾ ਸੁੱਤਾ ਪਿਆ ਦੇਖਦਾ ਨਾ, ਜਿਹੜਾ ਸੁੱਤਾ ਪਿਆ ਦੇਖਦਾ ਉਹ ਪੇਖਣਾ। ਜਾਂ ਮਨ ਸੌ ਜੂਗਾ ਸੰਸਾਰ 'ਚੋਂ, ਫਿਰ ਪੇਖਣਾ ਹੋਊਗਾ। ਸੁਪਨਾ ਪੇਖਣਾ ਹੀ ਹੁੰਦਾ। ਜੋ ਨਿਰਾਕਾਰ ਚੀਜ਼ ਹੈ ਉਹ ਪੇਖੀ ਹੈ, ਜੋ ਸੰਸਾਰ, ਜੋ ਸੁਪਨੇ ਦੀ ਦੁਨੀਆ ਸਾਰੀ ਨਿਰਾਕਾਰ ਦੁਨੀਆ ਹੈ ਨਾ, ਨਿਰਾਕਾਰ ਦੁਨੀਆ ਦੇਖੀ ਵੀ ਹੈ, ਸੁਪਨਾ ਦੇਖਿਆ ਨਾ, ਪੇਖਿਆ, ਅਸਲ 'ਚ ਪੇਖਿਆ। ਜੋ ਸੁਪਨਾ ਔਰ ਪੇਖਣਾ ਤੈਸੇ ਜੱਗ ਕੋ ਜਾਣ, ਸਭ ਜੱਗ ਉਹੀ ਚੀਜ਼, ਕੁਛ ਨਹੀਂ ਇਨਵੇਂ ਕੁਛ ਸੱਚੋ ਨਹੀਂ। ਨਾਨਕ ਫਿਰ ਭਗਵਾਨ, ਭਗਵਾਨ ਤੇ ਫਿਰ ਕੁਛ ਵੀ ਸੱਚ ਨਹੀਂ। ਭਗਵਾਨ ਦੇਖਿਆ ਜਾਓ ਅੰਦਰ ਦੀ, ਬਾਹਰੋਂ ਨਹੀਂ ਦੇਖੋ, ਅੱਖਾਂ ਨਾਲ ਨਹੀਂ ਦਿੱਤਾ, ਨਿਰਾਕਾਰ ਹੈ। ਇੱਥੋਂ ਸੰਸਾਰ ਛਡਾ ਦਿੱਤਾ, ਜੇ ਉਹਨੂੰ ਦੇਖਣਾ ਤਾਂ ਅੰਦਰ ਚਲਾ ਜਾ। ਫਿਰ ਜਾਂ ਪਿਕਚਰ ਦਿਖਾਉਂਦੇ ਨੇ, ਪਹਿਲਾਂ ਲਾਈਟਾਂ ਬੰਦ ਕਰ ਦਿੰਦੇ ਨੇ, ਹਨੇਰਾ ਕਰ ਦਿੰਦੇ ਨੇ, ਉੱਥੇ ਹਨੇਰੇ ਚਲਾ ਜਾ ਅੰਦਰ। ਜਦ ਉਹ ਆਪ ਪ੍ਰਗਟ ਹੋਊ, ਚਰਨ ਆਪੇ ਹੋ ਜਾਣ, ਚਰਨ ਉਹੀ ਕਰੂਗਾ। ਗੁਰੂ ਹੈ ਜਿੱਥੇ ਸੂਰਜ, ਚਰਨ ਆਪੇ ਹੋ ਜਾਣ। ਕਹੋ ਕਬੀਰ ਮਨ ਪਿਆ ਪ੍ਰਗਾਸਾ, ਉਹਦੇ ਭਾਣ ਜਬ ਚੀਤਾ। ਮਨ ਚ ਆਪੇ ਚਾਨਣ ਹੋ ਗਿਆ ਜਾਂ ਸੂਰਜ ਚੜਿਆ? ਜਾਂ ਪਿਕਚਰ ਚੱਲਣੀ ਹੈ, ਚਾਨਣ ਤਾਂ ਉਸੇ ਨੇ ਕਰ ਦੇਣੇ। ਪਿਕਚਰ ਚੱਲਦੀ ਹੈ, ਚਾਨਣ ਪਿਕਚਰ ਦਾ ਹੀ ਹੁੰਦਾ ਹੈ, ਲਾਈਟਾਂ ਤਾਂ ਬੰਦ ਹੁੰਦੀਆਂ ਨੇ। ਆਪ ਚਾਨਣ ਰੂਪ ਹੈ, ਜੋਤ ਰੂਪ ਹੈ, ਜੋਤ ਦੇਖਣੀ ਹੈ, ਜੋਤ ਨੂੰ ਜੇ ਹੁਣ ਸੂਰਜ ਨੂੰ ਦੇਖਣਾ ਆਪਾਂ ਨੇ ਕਿ ਟੌਰਚ ਮਾਰ ਕੇ ਦੇਖਾਂਗੇ? ਜਾਂ ਲਾਈਟਾਂ ਚੜਾ ਕੇ ਦੇਖਾਂਗੇ ਸੂਰਜ ਨੂੰ? ਜੋਤ ਨੂੰ ਦੇਖਣ ਵਾਸਤੇ ਜੋਤ ਤਾਂ ਆਪੇ ਹੀ ਨਹੀਂ ਹੁੰਦੀ ਹੈ, ਨਾ ਚੰਦਰਮੇ ਨੂੰ ਦੇਖੀਦਾ ਹੁੰਦਾ ਲਾਈਟ ਮਾਰ ਕੇ, ਨਾ ਸੂਰਜ ਨੂੰ ਦੇਖੀਦਾ ਲਾਈਟ ਮਾਰ ਕੇ। ਉਹਦਾ ਹੀ ਚਾਨਣ ਆਪੇ ਹੋ ਜਾਣਾ, ਤਾਂ ਆਪੇ ਚਾਨਣ ਆਪੇ ਦੇਖ ਪੈਣਾ। ਉਹ ਟੁੱਟੇ ਨੇਹੇ ਕਿ ਬੋਲੇ ਸਹੀ, ਜਦ ਨੇਹ ਟੁੱਟ ਜਾਂਦਾ ਫਿਰ ਬੋਲ ਸਹੀ ਨਹੀਂ ਰਹਿੰਦੇ, ਹੁਣ ਨੇਹ ਟੁੱਟਿਆ ਹੋਇਆ ਇਹਦਾ। ਟੁੱਟੇ ਬਾਂਹ ਦੋਹਾਂ ਦਿਸ ਗਈ, ਭੱਜਵੇਂ ਦੋਹਾਂ ਪਾਸੇ ਨੂੰ ਖਿੱਚ ਲਈਏ ਬਾਂਹ, ਇੱਕ ਉਧਰੋਂ ਵਿਛਾਣੇ ਟੁੱਟ ਜੂਗੀ। ਇੱਕ ਪਾਸੇ ਇੱਕ ਹੱਥ ਮਾਇਆ ਨੂੰ ਪਾਇਆ ਹੋਇਆ, ਇੱਕ ਹੱਥ ਉਹਦੇ ਨਾਲ ਪਾਇਆ ਹੋਇਆ, ਇੱਕ ਪਾਸਾ ਟੁੱਟੂਗਾ। ਇੱਕ ਪਾਸਾ ਟੁੱਟੂਗਾ ਨਹੀਂ, ਬੁੱਢੀ ਛੱਡਦੇ ਤਰੀਕਾ ਹੈ, ਜੇ ਬਾਂਹ ਵਿਛਾਉਣੀ ਬੁੱਢੀ ਛੱਡਦੇ। ਜੇ ਸਾਬਤ ਸੂਰਤ ਰਹਿਣਾ ਬੁੱਢੀ ਮਾਇਆ ਦੀ ਛੱਡਦੇ, ਨਹੀਂ ਮਨ ਇੱਧਰ ਰਹਿ ਜਾਣਾ, ਇੱਕ ਹੱਥ ਇੱਧਰ ਰਹਿ ਜਾਣਾ ਮਾਇਆ 'ਚ, ਇੱਕ ਹੱਥ ਉੱਧਰ ਰਹਿ ਜਾਣਾ।
ਜਿਹੜਾ ਉਹਦੇ ਨਾਲ ਜੁੜਿਆ ਉਹਨੇ ਲੈ ਜਾਣਾ, ਇਹਦੇ ਵਾਲਾ ਇੱਥੇ ਰਹਿ ਜਾਣਾ, ਮਾਇਆ ਵਾਲਾ ਦੋ ਤੋਂ ਫਿਰ ਹੋ ਜਾਣਾ ਤਾਂ ਦੋਵਾਂ ਪਾਸਿਆਂ ਖਿੱਚ ਪਈ ਹੋਈ ਬਾਂਹ ਟੁੱਟ ਜਾਂਦੀ ਹੁੰਦੀ ਹੈ ਮੁੱਠੀ ਖੋਲਦੇ ਮਾਇਆ ਦੀ। ਟੁੱਟੇ ਬਾਂਹ ਦੋਹੋਂ ਦਿਸ ਗਹੀ, ਦੋਹੇ ਦਿਸ਼ਾਵਾਂ ਨੂੰ ਬਾਂਹ ਨੂੰ ਖਿੱਚ ਲਈਏ, ਬਾਂਹ ਨਿਕਲ ਜੂਗੀ ਹੋਰ ਕੀ ਹੋਊਗਾ, ਜਾਂ ਤਾਂ ਛੁੱਟ ਜਾਵੇ ਜਾਂ ਫਿਰ ਟੁੱਟ ਜੂਗੀ। ਟੂਟ ਪ੍ਰੀਤ ਗਈ ਬੁਰ ਬੋਲ, ਐਵੇਂ ਪ੍ਰੀਤ ਟੁੱਟ ਗਈ ਦੋਵੇਂ ਪਾਸੇ ਮਿਲ ਕੇ, ਮਾਇਆ ਨਹੀਂ ਨਾ ਛੱਡੀ, ਪ੍ਰੀਤ ਗਈ ਬੁਰ ਬੋਲ, ਦੁਰਮਤ ਛੱਡੀ ਦੁਰਮਤ ਪਰਾਲ, ਆਪਣੀ ਮਰਜ਼ੀ ਨਹੀਂ ਛੱਡੀ, ਆਪਣੀ ਮਰਜ਼ੀ ਨਹੀਂ ਛੱਡੀ, ਬੁੱਧੀ ਨੇ ਅੰਦਰ ਵਾਲੇ ਦੀ ਗੱਲ ਨਹੀਂ ਮੰਨੀ, ਉਹਨੇ ਇਹਨੂੰ ਦੁਆਗਣ ਮੰਨ ਕੇ ਤਿਆਗਤਾ। ਕਰਕੇ ਦੇਵ ਪਿੱਤਰ ਕੀ ਛੋਡੀ, ਕਰਕੇ ਦੇਵ ਨੇ ਇਹੀ ਛੱਡਤੀ ਵੀ ਜਾ ਦਵਾ ਮਾਨਾ ਰੇ ਦੋਏ ਛੱਡਤੇ ਤਿਆਗਤੇ। ਟੂਟ ਪ੍ਰੀਤ ਗਈ, ਕਿਉਂ ਪ੍ਰੀਤ ਗਈ ਬੁਰ ਬੋਲ, ਬੋਲ ਬੁਰੇ ਬੋਲਦੀ ਉਲਟ ਬੋਲਦੀ ਹੈ, ਉਹਦੀ ਗੱਲ ਨਹੀਂ ਮੰਨਦੀ, ਅੰਤਰਾਤਮਾ ਦੀ ਗੱਲ ਨੂੰ ਐਕਸੈਪਟ ਨਹੀਂ ਕਰਦੇ, ਗੁਰਮਤਿ ਚੰਗੀ ਨਹੀਂ ਲੱਗਦੀ, ਸੱਚ ਚੰਗਾ ਨਹੀਂ ਲੱਗਦਾ, ਦੁਰਮਤ ਪਰ ਹਰ ਛਾਡੀ ਢੋਲ, ਇਸ ਕਰਕੇ ਦੁਰਮਤੀ ਜਿਹੜੀ ਸੀ ਬੁੱਧੀ ਉਹ ਅੰਦਰਲੇ ਨੇ ਢੋਲ ਨੇ ਛੱਡਤੀ ਤਿਆਗਤੀ, ਸੱਚ ਨਾਲ ਟੁੱਟ ਗਈ। ਅੰਦਰਲਾ ਜਿਹੜਾ ਸੀ ਨਾ ਸੰਤ ਉਹਨੇ ਇਹਨਾਂ ਦਾ ਖੜੇ ਛੱਡਤਾ, ਹੁਣ ਇਹ ਸਮਝੋ ਹੈ ਮਨ ਨੂੰ ਲਈ ਫਿਰਦੀ ਹੈ ਪਿੰਗਲੇ ਨੂੰ, ਕਦੇ ਕਿਸੇ ਤੀਰਥ 'ਤੇ ਕਦੇ ਕਿਸੇ ਬਾਹਰ ਦੇਖਦੀ ਹੈ ਬਾਹਰ, ਵੀ ਬਾਹਰ ਇਹਦਾ ਇਲਾਜ ਹੋਜੂ ਮਨ ਦਾ। ਦੁਰਮਤ ਸਰਫ ਬਾਹਰ ਟੋਲਦੀ ਹੈ, ਬਾਹਰ ਤੀਰਥ ਨੇ ਬਾਹਰ ਨਾਮ ਹੈ, ਇਹ ਜਿੰਨੇ ਜਨਮ ਮਰਜ਼ੀ ਲੈ ਲਵੇ ਬਾਹਰ ਇਲਾਜ ਨਹੀਂ ਹੈ, ਜੋ ਮਰਜ਼ੀ ਕਰੀ ਜਾਵੇ ਬਾਹਰ, ਪਾਠ ਪੜ੍ਹ ਲਵੇ, ਵੇਦ ਵਿਚਾਰ ਲਵੇ, ਨਿਉੜੀ ਕਰਮ ਕਰ ਲਵੇ, ਜੋ ਮਰਜ਼ੀ ਕਰ ਲਵੇ, ਸੜਕਾਂ ਬਣਾ ਲਵੇ, ਪੁਲ ਬਣਾ ਲਵੇ, ਗੁਰਦੁਆਰੇ ਬਣਾ ਲਵੇ, ਜੋ ਮਰਜ਼ੀ ਬਾਹਰ ਮਾਇਆ 'ਚ ਕਰ ਲਵੇ, ਖੈੜਾ ਨਹੀਂ ਕਿਸੇ ਦਾ ਵੀ ਛੁੱਟਣ, ਚਾਹੇ ਕੋਈ ਆਪਣੇ ਆਪ ਨੂੰ ਕੋਈ ਸਮਝਦਾ ਹੋ, ਸਮਝ ਜਾਵੇ ਸਮਝਦਾ ਪਾਗਲ ਹੈ ਫਿਰ, ਜੇ ਸਮਝਦਾ ਗੁਰਬਾਣੀ ਨਹੀਂ ਬਣਦੀ ਇਸ ਗੱਲ, ਜੇ ਗੁਰਬਾਣੀ ਨਹੀਂ ਬਣਦੀ ਤਾਂ ਸੱਚ ਹੈ, ਕਿਉਂ ਗੁਰਬਾਣੀ ਤਾਂ ਤੁਰਕੀ ਬਾਣੀ ਹੈ, ਪਰਮੇਸ਼ਰ ਨਹੀਂ ਮੰਨਦਾ ਜੇ ਗੁਰਬਾਣੀ ਨਹੀਂ ਮੰਨਦੀ, ਜਿਹਨੇ ਇੱਥੋਂ ਜਿਹਦੇ ਹੁਕਮ ਨਾਲ ਨਿਕਲਣਾ ਨਾ ਜੇਲ੍ਹ 'ਚੋਂ, ਜਿਹਦੇ ਚਾਬੀ ਹੱਥ 'ਚ ਉਹ ਨਹੀਂ ਮੰਨਦਾ, ਇੱਥੋਂ ਕੱਢੋ ਕੌਣ ਬਾਹਰ ਤੁਹਾਨੂੰ, ਬਿਲਕੁਲ ਚਾਬੀ ਨਹੀਂ ਮਿਲਣੀ, ਚਾਬੀ ਕੀ ਹੈ, ਚਾਬੀ ਗਿਆਨ ਹੈ, ਪੈਰਾਂ ਨੂੰ ਇਹਦੇ ਬੇੜੀ ਲੱਗੀ ਹੋਈ ਹੈ, ਜੇਲ੍ਹ 'ਚ ਬੇੜੀ ਵੀ ਹੈ ਪੈਰਾਂ ਨੂੰ, ਗੁਰ ਚਾਬੀ ਪਾਹੂ ਨਿਵਲ, ਦਿਓੜ ਲੱਗਿਆ ਹੋਇਆ ਪੈਰਾਂ ਨੂੰ ਦੋਹਾਂ ਨੂੰ, ਮਨ ਕੋਠਾ ਤਨ ਛੱਤ, ਮਨ ਕੋਠਾ ਅਲੱਗ ਅਲੱਗ ਬਣਾ ਲਿਆ ਆਪਣਾ, ਵੱਖਰਾ ਹੋ ਗਿਆ, ਤਨ ਛੱਤ ਆ ਤਨ ਬਾਹਰ ਛੱਤ ਹੈ, ਵੱਖਰਾ ਰਹਿ ਗਿਆ, ਨਾਨਕ ਗੁਰਮਿਰ ਮਨ ਕਾ ਤਾਕ ਨਾ ਉਗੜੈ ਅਵਰ ਨਾ ਕੁੰਜੀ, ਹੋਰ ਕਿਸੇ ਦੇ ਹੱਥ ਕੁੰਜੀ ਨਹੀਂ, ਇਹ ਗਿਆਨ ਦੀ ਇੱਕ ਕੁੰਜੀ ਨਾਲ ਬਿਨਾਂ ਇਹ ਖੁੱਲ੍ਹਣਾ ਨਹੀਂ, ਮਨ ਨੇ ਬਾਹਰ ਜਾਣਾ ਹੀ ਨਹੀਂ, ਗਿਆਨ ਤੋਂ ਬਿਨਾਂ ਇਹ ਮਾਇਆ 'ਚੋਂ ਛੁਟਕਾਰਾ ਇਹਦਾ ਬਾਹਰ ਹੋ ਹੀ ਨਹੀਂ ਸਕਦਾ। ਹੋਰ ਕੋਈ ਤਰੀਕਾ ਨਹੀਂ, ਗੁਰਬਾਣੀ ਤਾਂ ਮੰਨਦੀ ਨਹੀਂ, ਉਹ ਮੰਨਦੇ ਨੇ ਮੰਨੀ ਜਾਣ, ਸਾਰੇ ਧਰਮ ਮੰਨਦੇ ਨੇ ਮੰਨੀ ਜਾਣ, ਜੇ ਗੁਰਬਾਣੀ ਸਾਰਿਆਂ ਨੂੰ ਸ੍ਰੇਸ਼ਟ ਹੈ, ਜੇ ਗੁਰਬਾਣੀ ਤੁਰਕੀ ਬਾਣੀ ਹੈ, ਤਾਂ ਜੋ ਕੁਛ ਕਹਿੰਦੀ ਹੈ ਇਹੀ ਸੱਚ ਹੈ, ਜਿਹੜੇ ਹੋਰ ਸੱਚ ਕੋਈ ਮੰਨਦੇ ਨੇ ਜਾਂ ਹੋਰ ਕਿਸੇ ਚੀਜ਼ 'ਤੇ ਆਸ ਰੱਖਦੇ ਨੇ ਉਹ ਸਿੱਖ ਨਹੀਂ ਹੋਣ, ਗੁਰੂ 'ਤੇ ਵਿਸ਼ਵਾਸ ਨਹੀਂ ਹੋਣਾ, ਉਹ ਨਿਕਲ ਵੀ ਨਹੀਂ ਸਕਦੇ, ਜਾਂ ਤਾਂ ਉਹਨਾਂ ਨੂੰ ਦੁਨੀਆਂ ਦੀਆਂ ਵਡਿਆਈਆਂ ਦਾ ਨਸ਼ਾ, ਉਹ ਕਿਸੇ ਹੋਰ ਨਸ਼ੇ 'ਚ ਫਿਰਦੇ ਨੇ, ਜੋ ਮਾਇਆ ਦੀ ਵਡਿਆਈ, ਸੰਸਾਰ ਦੀ ਵਡਿਆਈ ਦਾ ਅਸਰ ਹੈ ਉਹਨਾਂ 'ਤੇ, ਕੌਣ ਵੱਡਾ, ਮਾਇਆ ਵਡਿਆਈ, ਮਾਇਆ ਦੀ ਵਡਿਆਈ ਉਹਨਾਂ ਨੂੰ ਚੱਕੀ ਫਿਰਦੀ ਹੈ, ਮਾਇਆ ਦੀ ਵਡਿਆਈ ਤਾਂ ਕਾਲ ਦਾ ਰੂਪ ਹੈ, ਦੂਆ ਨਾਮ ਹੈ, ਇਹ ਕਾਲ ਦਾ ਹੀ ਦੂਆ ਰੂਪ ਹੈ ਮਾਇਆ ਦੀ ਵਡਿਆਈ, ਜਿਹਦਾ ਸਿਰ 'ਤੇ ਕਾਲ ਬੋਲਦਾ ਉਹਨਾਂ ਦੇ, ਮਾਇਆ ਦੀ ਵਡਿਆਈ ਜੇ ਬੋਲਦੀ, ਟੁੱਟੇ ਗੰਠ ਪੜੇ ਵਿਚਾਰ,
ਟੁੱਟੇ ਗੰਢ ਪੜੇ ਵਿਚਾਰ ਟੁੱਟ ਗਈ ਜੇ ਹੁਣ ਟੁੱਟੀ ਤਾਂ ਹੋਈ ਹੈ ਸਭ ਦੀ ਜੇ ਕੋਈ ਟੁੱਟੀ ਨੂੰ ਗੱਢਣੀ ਚਾਹੁੰਦਾ ਹੈ ਇੱਥੇ ਵਿਚਾਰ ਦੀ ਲੋੜ ਹੈ ਹੁਣ ਵੀ ਵਿਚਾਰਵਾਨ ਬਣ ਜਾਓ ਵਿਚਾਰ ਲਓ ਬਾਣੀ ਨੂੰ ਜਿਹਨੇ ਕੱਢਣੀ ਹੈ ਟੁੱਟੀ ਹੋਈ ਹੈ ਦਰਗਾਹ ਨੂੰ ਸਭ ਦੀ ਗੁਰਬਾਣੀ ਕਹਿੰਦੀ ਹੈ ਪਰਮੇਸ਼ਰ ਕਹਾਉਂਦਾ ਨਾਨਕ ਤੋਂ ਕਹਾਉਂਦਾ ਤਾਂ ਪਰਮੇਸ਼ਰ ਹੈ ਕਿਉਂਕਿ ਜਿਹਨੇ ਦੱਸਣਾ ਤਾਂ ਉਸੇ ਨੇ ਵੀ ਜਿਹਨੇ ਗੱਢਣੀ ਹੈ ਮੇਰੇ ਨਾਲ ਦਰਗਾਹ ਨਾਲ ਵਿਚਾਰ ਕਰ ਲਓ ਆ ਜੋ ਕੁਛ ਮੈਂ ਕਿਹਾ ਗੁਰ ਕਹਿਆ ਸਾ ਕਾਰ ਕਮਾਵੋ ਗੁਰ ਕੀ ਕਰਨੀ ਕਹੇ ਤਾਂ ਆਵੋ ਇਹ ਗੱਲ ਨੂੰ ਵਿਚਾਰ ਲਓ ਜੇ ਕਿਸੇ ਨੇ ਗੱਢਣੀ ਹੈ ਸਿੱਖੀ ਨਾਲ ਜੇ ਸਿੱਖ ਬਣਨਾ ਵਰਨਾ ਸਿੱਖ ਕੋਈ ਨਹੀਂ ਐਵੇਂ ਭੁਲੇਖੇ ਚ ਨਾ ਰਹੋ ਵੀ ਸਿੱਖਾਂ ਅਸੀਂ ਵੀ ਸਾਨੂੰ ਗੁਰੂ ਬਾਂਹ ਫੜ ਕੇ ਲੈ ਜੂ ਐਂ ਕਰੂੰ ਐਂ ਕਰੂੰ ਸਭ ਭੁਲੇਖਾ ਹੈ ਕੁਛ ਨਹੀਂ ਹੋਣ ਵਾਲਾ ਟੁੱਟੇ ਗੰਠ ਕੜੇ ਪਵੇ ਵਿਚਾਰ ਗੁਰ ਵਿਚਾਰ ਦੇ ਨਾਲ ਗੱਠੀ ਜਾਊ ਹੁਣ ਕਿਉਂ ਟੁੱਟੀ ਕਿਹਦਾ ਕਸੂਰ ਹੈ ਮੇਰਾ ਹੀ ਕਸੂਰ ਹੈ ਹਾਂ ਅਵਗੜੀ ਸਹਿ ਨਾਹੀ ਦੋਸ ਉਹਦਾ ਕੋਈ ਦੋਸ ਨਹੀਂ ਮੇਰੇ 'ਚ ਔਗਣ ਸੀ ਵਿਚਾਰ ਤੋਂ ਬਾਅਦ ਪਤਾ ਲੱਗੂ ਔਗਣ ਸਾਡੇ 'ਚ ਨੇ ਗਲਤੀਆਂ ਸਾਡੀਆਂ ਨੇ ਉਹਦਾ ਕੋਈ ਦੋਸ ਨਹੀਂ ਸੰਸਾਰ ਵਾਸਤੇ ਜਿਹਦੇ ਵਾਸਤੇ ਅਸੀਂ ਤੋੜੀਏ ਉਹ ਤਾਂ ਆਵੇ ਦੇਈ ਜਾਂਦਾ ਬਿਨਾ ਮੁੰਗੇ ਤੇ ਜਿਹਦੇ ਵਾਸਤੇ ਅਸੀਂ ਉਹਦੇ ਨਾਲ ਤੋੜੀਏ ਉਹ ਤਾਂ ਬਿਨਾ ਮੁੰਗੇ ਤੇ ਦੇਈ ਜਾਂਦਾ ਹੈ ਅਣਮੰਗਿਆ ਦਾਨ ਦੇਵ ਸੀ ਅਟੁੱਟ ਭਰੇ ਭੰਡਾਰ ਉਹਦਾ ਬਿਨਾਂ ਮੰਗੇ ਤੇ ਨਹੀਂ ਜਾਂਦਾ ਅਸੀਂ ਉਹ ਚੀਜ਼ ਵਾਸਤੇ ਤੋੜੀ ਜਿਹੜੀ ਬਿਨਾਂ ਮੰਗੇ ਤੇ ਮਿਲਦੀ ਹੈ ਅਤੇ ਗਲਤੀ ਕੀਤੀ ਹੈ ਬੇਵਕੂਫੀ ਕੀਤੀ ਹੈ ਜ਼ਿਆਦਾ ਸਿਆਣੇ ਬਹੁਤੇ ਸਿਆਣੇ ਇਹ ਬਹੁਤੇ ਸਿਆਣਿਆਂ ਦੀ ਗੱਲ ਹੈ ਜਿਹੜੇ ਬਹੁਤੇ ਸਿਆਣੇ ਨੇ ਨਾ ਤਾਂ ਹੀ ਬਹੁਤ ਸਿਆਣਪ ਜਮਕਾ ਭਾਉ ਵਿਆਪਾ ਅਣਕ ਯਤਨ ਕਰ ਤ੍ਰਿਸ਼ਨਾ ਨਹੀਂ ਤਰਪੈ ਉਹ ਤ੍ਰਿਸ਼ਨਾ ਨੂੰ ਬੁਝਾਉਣ ਲੱਗਿਆ ਆਇਆ ਮਾਇਆ ਨਾਲ ਅੱਗ ਨੂੰ ਬੁਝਾਉਣ ਲੱਗਿਆ ਤੇਲ ਪਾ ਪਾ ਕੇ ਉੱਤੇ ਲੱਕੜੀਆਂ ਪਾ ਪਾ ਕੇ ਅੱਗ ਨੂੰ ਸ਼ਾਂਤ ਕਰਨ ਲੱਗਿਆ ਹੈ ਇਹਨਾਂ ਨੂੰ ਪਾ ਪਾ ਕੇ ਉੱਤੇ ਬਹੁਤਾ ਵਿਚਾਰਵਾਨ ਬਹੁਤਾ ਸਿਆਣਾ ਵਿਚਾਰਵਾਨ ਵੀ ਸਿਆਣਾ ਬਹੁਤਾ ਗੁਰ ਸ਼ਬਦੀ ਘਰ ਕਾਰਜ ਸਾਰ ਗੁਰ ਸ਼ਬਦੀ ਗੁਰੂ ਦਾ ਉਪਦੇਸ਼ ਹੈ ਘਰ ਕਾਰਜ ਸਾਰ ਜੇ ਗੁਰੂ ਦਾ ਉਪਦੇਸ਼ ਲੈ ਲੈ ਤੇਰਾ ਬੈਠੇ ਬਿਠਾਏ ਦਾ ਕਾਰਜ ਸਿਵਰ ਜੂਗਾ ਜਾਣ ਦੀ ਲੋੜ ਨਹੀਂ ਕਿਤੇ ਕਿਸੇ ਨੂੰ ਗੁਰੂ ਧਾਰਨ ਕਰਨ ਦੀ ਲੋੜ ਨਹੀਂ ਹੈ ਸੰਸਾਰੀ ਆਦਮੀ ਨੂੰ ਗੁਰਬਾਣੀ ਨੂੰ ਗੁਰੂ ਮੰਨ ਲੈ ਇਹ ਗੁਰਬਾਣੀ ਨੂੰ ਇਹ ਗੁਰੂ ਮੰਨ ਲੈ ਜਿਹੜਾ ਅੱਜ ਗਿਆਨ ਹੈ ਇਹਨੂੰ ਗੁਰੂ ਮੰਨ ਲੈ ਘਰ ਬੈਠੇ ਦਾ ਕਾਰਜ ਸਰ ਜਾਣਾ ਤੇਰਾ ਕਿਸੇ ਵੀ ਤੀਰਥ ਤੇ ਜਾਣ ਦੀ ਲੋੜ ਨਹੀਂ ਕਿਸੇ ਗੁਰਦੁਆਰੇ ਜਾਣ ਦੀ ਲੋੜ ਨਹੀਂ ਗੁਰਦੁਆਰੇ ਜਾ ਕੇ ਵੀ ਇਹੀ ਗੱਲ ਸੁਣਨੀ ਹੈ ਜੇ ਮੰਨਣੀ ਹੈ ਤਾਂ ਇੱਥੇ ਹੀ ਮੰਨ ਲੈ ਨਹੀਂ ਮੰਨਣੀ ਤਾਂ ਜਿੱਥੇ ਮਰਜ਼ੀ ਫਿਰੀ ਆ ਗੱਲ ਤਾਂ ਮੰਨਣ ਨਾ ਮੰਨੀ ਹੈ ਜੇ ਸਭ ਉੱਥੇ ਨੁਕਸਾਨ ਇੱਕ ਹੋਰ ਹੋਜੂ ਜੇ ਉਹਨਾਂ ਨੇ ਉਲਟਾ ਅਰਥ ਦੱਸਤੇ ਕਿਸੇ ਗੱਲ ਦੇ ਫਿਰ ਨੁਕਸਾਨ ਹੋਜੂ ਸ਼ੰਕਾ ਪੈ ਗਈ ਤੈਨੂੰ ਵੀ ਇਹਨਾਂ ਵਾਲੇ ਅਰਥ ਤਾਂ ਨਹੀਂ ਕਦੇ ਠੀਕ ਅੱਡਾ ਟੀਕੇ ਪੜ੍ਹ ਕੇ ਅੱਡਾ ਬਹਿਸ ਕਿਉਂ ਕਰਦੇ ਕਿਸੇ ਨੇ ਕੋਈ ਕਿਤਾਬ ਲਿਖਵਾਉਣੀ ਕਿਸੇ ਨੇ ਕੋਈ ਕਿਤਾਬ ਲਿਖਵਾਉਣੀ ਕਿਸੇ ਨੇ ਕੋਈ ਅੱਡ ਅੱਡ ਵਿਊਜ਼ ਨੇ ਸਾਰਿਆਂ ਦੇ ਗੁਰਬਾਣੀ ਨਾਲ ਸਿੱਧੇ ਆਪ ਜੁੜੋ ਸਿੱਧੇ ਇਹ ਤੋਂ ਪੁੱਛੋ ਇਹਨੂੰ ਆਪ ਵਿਚਾਰੋ ਲਾਹਾ ਸਾਚ ਨਾ ਆਵੇ ਤੋਟਾ ਜੇ ਸੱਚ ਦਾ ਲਾਹਾ ਲੈਣ ਲੱਗੀਏ ਸੱਚ ਪ੍ਰਾਪਤ ਕਰਨ ਲੱਗੀਏ ਤਾਂ ਸੱਚ ਤਾਂ ਮੁੱਕਦਾ ਹੀ ਨਹੀਂ ਜਿੰਨਾ ਮਰਜ਼ੀ ਪ੍ਰਾਪਤ ਕਰੀ ਜਾ ਦੁਨੀਆਂ ਦੇ ਪਦਾਰਥ ਮੁੱਕ ਜਾ ਸਕਦੇ ਨੇ ਸੱਚ ਨਹੀਂ ਮੁੱਕਦਾ ਸੰਸਾਰ ਤੱਕ ਦਿਨ ਰਹਿਣਾ ਹੀ ਨਹੀਂ ਸੱਚ ਕਿਤੇ ਜਾਣਾ ਨਹੀਂ ਖਤਮ ਹੋਣਾ ਨਹੀਂ ਇਹ 'ਚ ਘਾਟਾ ਨਹੀਂ ਪੈਂਦਾ ਤ੍ਰਿਭਵਨ ਠਾਕੁਰ ਪ੍ਰੀਤਮ ਮੋਟਾ
ਤ੍ਰਿਭਵਨ ਦਾ ਠਾਕਰ ਹੈ ਸੱਚ, ਸੱਚ ਸਭਨਾ ਦਾ ਖਸਮ ਹੈ। ਆ ਤਿੰਨੇ ਭਵਨਾਂ ਦਾ ਸੰਸਾਰ ਦਾ ਜਿਹੜਾ ਠਾਕਰ ਹੈ ਨਾ ਮਾਲਕ ਹੈ ਉਹ ਵੱਡਾ ਹੈ। ਪ੍ਰੀਤ ਮੋਟੇ ਦਾ ਮਤਲਬ ਵੱਡਾ ਹੁੰਦਾ, ਮੋਟਾ ਉਹਦੇ ਦਾ ਲਫ਼ਜ਼ ਕਹਿੰਦੇ ਨੇ ਗੁਜਰਾਤ ਦੇ ਵਿੱਚ, ਮੋਟਾ ਕਹਿੰਦੇ ਨੇ ਵੱਡੇ ਨੂੰ, ਮੋਟੋ ਭਾਈ ਬੜਾ ਭਾਈ ਉਹ ਬੜਾ ਸਾਰਿਆਂ ਨੂੰ ਠਾਕੁਰ ਪ੍ਰੀਤਮ ਮੋਟੀ ਸਾਮੀ ਹਾਂ ਵੱਡਾ ਸੱਚ ਸਭਨਾਂ ਦਾ ਖਾਸ ਉਹ ਪ੍ਰੀਤਮ ਹੈ, ਸਭ ਤੋਂ ਵੱਡਾ ਹੈ, ਸਭ ਤੋਂ ਸ਼ਕਤੀਸ਼ਾਲੀ ਹੈ। ਉਹਦੀ ਗੱਲ ਮੰਨ ਕੇ ਉਹਦੇ ਨਾਲ ਜੁੜਨ ਨਾਲ ਹੀ, ਉਹਦੀ ਸ਼ਰਨ ਵਿੱਚ ਜਾਣ ਨਾਲ ਹੀ ਕਾਰਜ ਸਾਰਾ ਜਿਹੜਾ ਕਾਰਜ ਹੈ ਸਾਰਾ ਸਰ ਜਾਣਾ। ਹੋਰ ਕਿਸੇ ਗੱਲ ਨਾਲ ਨਹੀਂ ਸਰ, ਆਪਣੀ ਚਤੁਰਾਈ ਨਾਲ ਕੁਛ ਨਹੀਂ ਬਣ, ਆਪਣੀ ਚਤੁਰਾਈ ਨਾਲ ਕੰਮ ਵਿਗੜੂਗਾ। ਔਰ ਗੁਰ ਕੀ ਕਰਨੀ ਬਿਲਕੁਲ ਹੀ ਨਹੀਂ ਧੋਣ, ਜੇ ਗੁਰ ਕੀ ਜਿੰਨਾ ਚਿਰ ਗੁਰ ਕੀ ਕਰਨੀ ਧੋਣ 'ਤੇ ਨਹੀਂ ਹਟਦੇ ਕਦੇ ਵੀ ਗੁਰ ਕਹਿਆ ਸਾਕਾਰ ਕਮਾਵ ਨਹੀਂ ਸਕਦੇ। ਇਤਿਹਾਸ ਪੜ੍ਹਨਾ ਸਮਝ ਆ ਜਾਂਦੀ ਹੈ, ਇਹਦਾ ਟੇਸਟ ਬੜਾ ਖਤਰਨਾਕ ਹੈ। ਗੁਰਬਾਣੀ ਤੋਂ ਇਤਿਹਾਸ ਤੋੜਦਾ, ਇਤਿਹਾਸ ਪੜ੍ਹਾਂਗੇ ਰਿਸ਼ਤੇ ਸੰਸਾਰੀ ਨੇ, ਉਹ 'ਚ ਗੱਲ ਸਾਰੀ ਸੰਸਾਰੀ ਹੈ। ਸੰਸਾਰੀ ਭਾਸ਼ਾ 'ਚ ਇਤਿਹਾਸ ਲਿਖਿਆ ਹੁੰਦਾ। ਦਸਮ ਪਾਤਸ਼ਾਹ ਦੇ ਜਦੋਂ ਪਿਤਾ ਦੀ ਗੱਲ ਆਊਗੀ ਤਾਂ ਤੇਗ ਬਹਾਦਰ ਗੁਰੂ ਦੀ ਗੱਲ ਆਊਗੀ, ਮਾਤਾ ਗੁਜਰੀ ਦੀ ਗੱਲ ਆਊ ਦਸਮ ਪਾਤਸ਼ਾਹ ਦੀ ਮਾਂ। ਕੀ ਮਾਤਾ ਗੁਜਰੀ ਮਾਂ ਸੀ? ਗੁਰਬਾਣੀ ਨਹੀਂ ਬਣਦੀ ਇਸ ਗੱਲ, ਇਹ ਤਾਂ ਤੁਹਾਨੂੰ ਗੁਰਬਾਣੀ ਨੂੰ ਤੋੜੂਗਾ ਕਿਉਂਕਿ ਉਹ ਸੰਸਾਰੀ ਭਾਸ਼ਾ 'ਚ ਹੈ ਲਿਖਿਆ ਜਾਂਦਾ। ਗੁਰਬਾਣੀ ਨਿਰਾਕਾਰੀ ਭਾਸ਼ਾ 'ਚ ਹੈ, ਸੰਸਾਰ ਹੈ, ਸੰਸਾਰ ਇਤਿਹਾਸ ਸੰਸਾਰ ਨਾਲ ਜੋੜ ਕੇ ਰੱਖੂ ਤੁਹਾਨੂੰ, ਔਰ ਸਰੀਰ ਨਾਲ ਜੋੜ ਦੂ, ਮੋਹ ਪੈਦਾ ਕਰ ਦੂ, ਸਾਰਾ ਹੀ ਉਹ ਚੀਜ਼ ਪੈਦਾ ਕਰ ਦੂ ਜਿਹੜੀ ਅਸੀਂ ਛੱਡਣੀ ਹੈ। ਗੁਰਬਾਣੀ ਛਡਾਉਂਦੀ ਹੈ, ਇਤਿਹਾਸ ਉਹ ਚੀਜ਼ ਪੈਦਾ ਕਰੀ ਜਾਂਦਾ ਜਿਹੜੀ ਗੁਰਬਾਣੀ ਛਡਾਉਂਦੀ ਹੈ ਨਾਲ ਦੀ ਨਾਲ, ਉਹ ਤਾਂ ਛੱਡਣਾ ਜੋ ਸੰਸਾਰ ਦੇ ਵਿੱਚ ਦੀਦ ਹੈ ਉਹ ਤਾਂ ਸਭ ਝੂਠ ਹੈ, ਨਾਸਵੰਤ ਹੈ, ਮਾਇਆ, ਇਹ ਤਾਂ ਤਿਆਗਣਾ ਸੀ ਅਸੀਂ। ਇਹ ਤਾਂ ਜੋ ਹੋ ਗਿਆ ਹੋ ਗਿਆ, ਅਸੀਂ ਉਹ ਤਾਂ ਕੀ, ਅਸੀਂ ਕਰਨਾ ਕੀ ਹੈ, ਤੁਸੀਂ ਕੀ ਕਰਨਾ, ਸਾਨੂੰ ਕੀ ਕਰਨਾ, ਉਹਨਾਂ ਨੇ ਜੋ ਕਰਨਾ ਸੀ ਕਰ ਲਿਆ, ਸਾਨੂੰ ਨਹੀਂ ਸਮਝ ਆਉਣੀ ਬਹੁਤ ਸਾਰੀਆਂ ਗੱਲਾਂ ਦੀ ਉੱਥੇ ਕਿਹੜੇ ਵੇਲੇ ਕਿਹਨੇ ਕੀ ਫੈਸਲਾ ਲੈ ਲਿਆ, ਅਸੀਂ ਨਾਲੇ ਉਹਦੇ ਕੀ ਕਰਨਾ ਪਿੱਛੇ ਨੂੰ, ਇਹਦੇ ਸਭ ਕੁਝ ਦੱਸਿਆ ਹੋਇਆ।